millennium, I agree. Christian, they have been there. कि जिधे बारे जिन्ना भी सुने आ जावे जिन्ना भी पढ़े आ जावे वो चंगे चंगा लगते हैं। सब तो पहला मैं मुबारकबाद देना सुनीता कि उन्होंने एक बहुत आलोचना दे विच बहुत विलक्षण काम जिन आप निवेकला काम कहने हैं निवेकला जा वो काम साढ़े सामने लगे आंदर ये सारा कुछ जो किताब फरोड़ी ता एहसास होया कि इन्होंने सिर्फ आधुनिक पंजाबी कवियां दे वाले दे के उन्होंने या कुलका दे के जिहड़ा एक बहुत विलक्षण कार्य कीता है उहदे अगे जिहड़ी वार्तक इन्होंने लिखी है जां इन्होंने बंद लिखे ने वह भी कमाल दे जो पढ़ोगे तुसीं किताब उदों पता लगेगा। मैं गुरनैवरा नूं भी बहुत बहुत मुबारकां दिंदा क्योंकि इन्होंने बहुत बड़े वक्रा जहा जरा सिलेक्ट से इन्होंने लिखा। दोस्तों मैं ये पहला लग रहा है कि कृष्ण बारे शायद पंजाबी शायरों ने आधुनिक पंजाबी कविया ने बहुत घट लिखे हैं, शायद हिंदी कविया ने सब तो वध लिखे है, संस्कृत की भी बहुत ज़्यादा कृष्ण बिमरू लिया गया है और संस्कृत असा मैं खुद नहीं आती इस करके मैं वो बारे तो बहुत गल कर नहीं सकता, पर मैं इन्ना पता है कि हिंदी कविया ने बहुत ज़्यादा कृष्ण बारे या कृष्ण बिंब बारे या सारा जो भी है जिन्होंने कहते हैं बाल लीला तो लेके पूरी कृष्ण लीला तक बहुत कुछ लिखिया कविया ने। पर जो ये किताब कल पढ़ी तो यह महसूस किया कि पंजाबी कविया ने तो हद ही करती इन्ना कृष्ण बिंब को लैके कृष्ण मिथा लैके इन्ना लिखिया इन्ना वधिया लिखिया कि बड़ी हैरानी होंगी है सानू भी यार इन्ना पंजाबी कविया ने कृष्ण बिंब बारे लिखिया या कृष्ण मिथा जड़िया लिखिया उन्होंने बारे लिखिया। एक गल होर इस तो अपनी गल शुरू कर दो पहला मैं कहना चाहूँगा कि देखो इतिहास का जोड़ा समय पिछे वो कोई बहुता लंबा नहीं, कई हज़ार साल तक तुम कह सकते हो कि इतिहास जिदे बारे असं जानते हैं, पर जो मिथिहास का इतिहास है वो इन्ना लंबा है क्या सतयुग त्रेता द्वापर तो सारा कलयुग भी इन्ना लम्मा कार्यकाल है कि इतना रहे बदाना है उत्थे तक असं पहुँच नहीं सकते जिन्ना ये लम्मा। इस करके मिथिहास बारे गल्लां करनियां जां कृष्ण बिंब बारे गल्लां करनियां बड़ियां कमाल दियां ने। मैं इत्थे पात्र साहब नूं तो आगे लैके ना मैं होर सारियां गल्लां छड्ड के एक गल ते मैं सिर्फ एको गल ते कृष्ण बिंब जां कृष्ण मिथ ते आधुनिक पंजाबी कवियां ने किस तरह कम कीता इस किताब नूं पढ़दिआं मैनूं इह लग्गिआ जदों मैं सारी किताब फरोड़ी कि आधुनिक पंजाबी कवियां ने तीन तरह काम किया है कृष्ण बिंब से या कृष्ण मिथ से। एक तो कविया ने वह काम किया कि उन्होंने पिछलिया सारिया मिथा तोड़िया मिथे तोड़ती अपन कवितावान जो पहला मिथा सृजिया गई उन्होंने तोड़िया किस तरह तोड़िया वो मैं कुछ उदाहरण दे के तुम दसूंगा। तो एक साढ़े वो शायर ने पंजाबी दे जिन्होंने मिथा स्वीकार किया जिस तरह वो मिथा है से जिते भी उन्होंने लग्या कि तर्क है कोई या सच के सुच के नेड़े मिथ खड़ी है उत्थे उन्होंने हो बहू उन्होंने स्वीकार कर लिया कि हाँ ठीक है। तो एक वो शायर ने साडे पंजाबी दे जिन्होंने मिथा सिरजिया ने जिन्होंने नवी मिथा या जिते उन्होंने गुंजाइश लगी कि मिथा की या बिंब की पुनर्सिरजना उन्होंने की है दोबारा यदि बहुत ही लंबी गल ना करता है मैं पहला मैं मिथ तोड़ते हूँ कि मिथ तोड़ती कि टुटती किमें हाँ या बिंब टुटते किमें ने उस कि मैं कुछ अपनी कविता चो उदाहरण देंगा इस किताब चो तो कुछ होर कवितावान होर कविया देंगा कि कुछ कृष्ण तो वक्रिया भी देंगे बाकी मिथा मरे भी।
ਤੇ ਸਭ ਤੋਂ ਪਹਿਲੀ ਇੱਕ ਮਿੱਥ ਸਾਡੇ ਚ ਆਉਂਦੀ ਹੈ ਆਪਾਂ ਸਾਰੇ ਜਾਣਦੇ ਹਾਂ ਕਿ ਉਹ ਵੀ ਉਹਨੇ ਆਦਮ ਤੇ ਹਵਾ ਨੇ ਹੈ ਤੇ ਅਗਨ ਬਾਗ ਦੇ ਵਿੱਚ ਵਰਜਿਤ ਫਲ ਚੱਕਿਆ ਇੱਕ ਗੁਨਾਹ ਕੀਤਾ ਜਿਹਨੂੰ ਅਸੀਂ ਮਿੱਥ ਦੇ ਵਿੱਚ ਕਹਿੰਦੇ ਹਾਂ ਇੱਕ ਗੁਨਾਹ ਕੀਤਾ ਤੇ ਉਸ ਗੁਨਾਹ ਸਦਕਾ ਹੀ ਦਾ ਸਾਰਾ ਅਮਲਾ ਪਹਿਲਾ ਜਿਹੜਾ ਹੈਗਾ ਇਹ ਫੈਲਿਆ ਚਾਹੇ ਉੱਪਰ ਬੈਠਿਆ ਚਾਹੇ ਥੱਲੇ ਬੈਠਿਆ ਇਹ ਸਾਡੀ ਮਿੱਥਾ ਪਰ ਇਸ ਨੂੰ ਤੋੜਿਆ ਗਿਆ ਕਿਵੇਂ ਤੋੜਿਆ ਪੰਜਾਬੀ ਕਵੀ ਨੇ ਮੈਂ ਆਪਣੀ ਇੱਕ ਨਜ਼ਮ ਦੇ ਦੋ ਬੋਲ ਬੋਲਦਾ ਕਿ ਗੁਨਾਹ ਤਾਂ ਅਦਨ ਬਾਗ ਦੀ ਦੂਸ਼ਿਤ ਪੌਣ ਨੇ ਕੀਤਾ ਜਿਸਨੇ ਸ਼ੈਤਾਨ ਬੀਜ ਦਿੱਤਾ ਆਦਮ ਦੇ ਅੰਦਰ ਕੋਈ ਆਦਮ ਤੇ ਹਵਾ ਨੇ ਕੋਈ ਗੁਨਾਹ ਨਹੀਂ ਕੀਤਾ ਗੁਨਾਹ ਤਾਂ ਅਦਨ ਬਾਗ ਦੀ ਦੂਸ਼ਿਤ ਪੌਣ ਨੇ ਕੀਤਾ ਜਿਸਨੇ ਸ਼ੈਤਾਨ ਬੀਜ ਦਿੱਤਾ ਆਦਮ ਦੇ ਅੰਦਰ ਇੱਥੇ ਮਿੱਥ ਟੁੱਟ ਗਈ ਹੈ ਕਵੀ ਮਿੱਥ ਤੋੜ ਗਏ ਮਿੱਥ ਟੁੱਟਣ ਦੀ ਇੱਕ ਹੋਰ ਉਦਾਹਰਣ ਮੈਂ ਤੁਹਾਨੂੰ ਦੇ ਰਿਹਾ ਆਉਂਦੇ ਸਾਹ ਵਿੱਚ ਕੌਰਵ ਆਉਂਦੇ ਜਾਂਦੇ ਵਿੱਚ ਪਾਂਡਵ ਇੱਕ ਦੂਜੇ ਦਾ ਢਾਣ ਕਰਦੇ ਮਨ ਦੀ ਰਣਭੂਮੀ ਚ ਲੋਥਾਂ ਦੇ ਅੰਬਾਰ ਲੱਗਦੇ ਜੰਗ ਫੇਰ ਵੀ ਜਾਰੀ ਰਹਿੰਦੀ ਇੱਥੇ ਵੀ ਮਿੱਥ ਟੁੱਟ ਗਈ ਇੱਕੋ ਸਾਹ ਉਹਦੇ ਵਿੱਚ ਕੌਰਵ ਵੀ ਨੇ ਉਹਦੇ ਵਿੱਚ ਪਾਂਡਵ ਵੀ ਨੇ ਕਿਸ ਤਰ੍ਹਾਂ ਉਹਨਾਂ ਦੀ ਆਪਸ ਵਿੱਚ ਜੰਗ ਸਾਹਾਂ ਦੀ ਜੰਗ ਜਿਹਨੂੰ ਆਪਾਂ ਕਹਿੰਦੇ ਹਾਂ ਹੈ ਨਾ ਉਹ ਚੱਲਦੀ ਹੈ ਇੱਥੇ ਵੀ ਉਹ ਸਾਰੀਆਂ ਕੌਰਵ ਪਾਂਡਵ ਦੇ ਬਿੰਬ ਲੈ ਕੇ ਇੱਥੇ ਸਿਰਜੀ ਗਈ ਮਿੱਥ ਟੁੱਟਣ ਦਾ ਕਿਵੇਂ ਮਿੱਥਾਂ ਟੁੱਟਦੀਆਂ ਇੱਕ ਹੋਰ ਨਿਵੇਕਲਾ ਬੰਦ ਕਿ ਨਿਸ਼ਚਿਤ ਸੀ ਕੌਰਵਾਂ ਪਾਂਡਵਾਂ ਦੀ ਸੰਖਿਆ ਹੁਣੇ ਰਾਣਾ ਜੀ ਨੇ ਪੜ੍ਹੀ ਸੀ ਨਿਸ਼ਚਿਤ ਸੀ ਕੌਰਵਾਂ ਪਾਂਡਵਾਂ ਦੀ ਸੰਖਿਆ ਕਿਹਦੀਆਂ ਸਨ 18 ਖੁਨੀਆਂ ਜੋ ਖੱਪ ਗਈਆਂ ਰਣਭੂਮੀ ਅੰਦਰ ਕੌਣ ਜਾਣਦਾ ਖਾਂਡਵ ਵਣ ਦੇ ਪੀਲਾਂ ਨੂੰ ਜੋ ਭੁੱਜ ਗਏ ਮੁਰਲੀ ਚੋਂ ਨਿਕਲੀ ਅੱਗ ਨਾਲ ਮੁਰਲੀ ਚੋਂ ਅੱਗ ਨਿਕਲ ਰਹੀ ਉਸ ਮੁਰਲੀ ਚੋਂ ਜਿਹਦੇ ਵਿੱਚੋਂ ਸੁਰਾਂ ਨਿਕਲਣੀਆਂ ਨੇ ਉਸ ਮੁਰਲੀ ਚੋਂ ਜਿਹਦੇ ਰਾਹੀਂ ਸਾਰਾ ਜੰਗਲ ਹੀ ਝੂਮਣ ਲੱਗ ਜਾਂਦਾ ਸੀ ਉੱਥੋਂ ਉਸੇ ਮੁਰਲੀ ਚੋਂ ਅੱਗੇ ਨਿਕਲਦੀ ਹੈ ਜੀ ਟੁੱਟਦੀ ਹੈ ਫਿਰ ਫਿਰ ਇਸ ਕਰਕੇ ਵੀ ਅਸੀਂ ਸਿਰਫ ਕ੍ਰਿਸ਼ਨ ਲੀਲਾ ਦੀ ਗੱਲ ਕਰੀ ਜਾਂਦੇ ਹਾਂ ਕ੍ਰਿਸ਼ਨ ਦੀ ਬੰਸਰੀ ਦੀ ਗੱਲ ਕਰੀ ਜਾਂਦੇ ਹਾਂ ਉਹਦੀਆਂ ਗੋਪੀਆਂ ਦੀ ਰਾਧਾ ਰੁਕਮਣੀ ਜਾਂ ਉਹ ਗੱਲਾਂ ਕਰਦੇ ਹਾਂ ਪਰ ਖਾਂਡੋਵਣ ਦੇ ਭੀਲਾਂ ਦੀ ਕੌਣ ਕਰੇਗਾ ਨਹੀਂ ਹੋ ਰਹੀ ਜਾਂ ਜੋ 18 ਖੂਹੇ ਆ ਉਹਦੀ ਗੱਲ ਸਾਡੀਆਂ ਮਿੱਥ ਦੇ ਵਿੱਚ ਬਹੁਤ ਘੱਟ ਆ ਰਹੀ ਹੈ ਅਸੀਂ ਉਹ ਪੁਰਾਣੇ ਇਹ ਮਿੱਥਾਂ ਤੋੜ ਕੇ ਉਹਨਾਂ ਉਸ ਪਾਸੇ ਵੀ ਜਾਣਾ ਕਿ ਅਸੀਂ ਉਹ ਜੋ ਕੁਝ ਰਹਿ ਗਿਆ ਉਹਨੂੰ ਵੀ ਆਪਣੀਆਂ ਕਵਿਤਾਵਾਂ ਦੇ ਵਿੱਚ ਲੈ ਕੇ ਆਈਏ ਤੇ ਇੱਕ ਹੋਰ ਪ੍ਰਚਲਿਤ ਮਿੱਥ ਹੈ ਭੀਰਣੀ ਦੀ ਕਿ ਜਿਹਦੇ ਵਿੱਚ ਮਿੱਥ ਦੇ ਵਿੱਚ ਕਿਹਾ ਕਿ ਭੀਰਣੀ ਦੇ ਜਿਹੜੇ ਜੂਠੇ ਬੇਰ ਸੀਗੇ ਹੈ ਨਾ ਉਹ ਵੀ ਇੱਕ ਸੁੱਚਾ ਪ੍ਰਸ਼ਾਦ ਸੀਗੇ ਇਹ ਸਾਡੇ ਸਾਹਮਣੇ ਮਿੱਥ ਆ ਰਹੀ ਹੈ ਜਾਂ ਸੁਦਾਮੇ ਦੇ ਕੱਚੇ ਸੰਤੂਆਂ ਦੀ ਗੱਲ ਆਉਂਦੀ ਹੈ ਮਿੱਥਾਂ ਦੇ ਵਿੱਚ ਗਰਮਾਂ ਦੇ ਵਿੱਚ ਅਤੇ ਪਰ ਇਹ ਵੀ ਮਿੱਥ ਥੋੜ੍ਹੀ ਇਹ ਮੈਂ ਆਪਣੀ ਇੱਕ ਨਜ਼ਮ 'ਚ ਕਿਹਾ ਕਿ ਸੁਦਾਮੇ ਦੇ ਕੱਚੇ ਚੌਲਾਂ ਨਾਲ ਨਹੀਂ ਮਿਟਦੀ ਸੰਸਕਾਰਾਂ ਅੰਦਰਲੀ ਭੁੱਖ ਅਤੇ ਭੀਰਣੀ ਦੇ ਜੂਠੇ ਬੇਰਾਂ ਨਾਲ ਮਰਿਆਦਾ ਦੇ ਹੋਂਦ ਸੁੱਚੇ ਨਹੀਂ ਹੁੰਦੇ ਤੋੜਨੀਆਂ ਪੈ ਰਹੀਆਂ ਨੇ ਮਿੱਥਾਂ ਜਿੱਥੇ ਜਿੱਥੇ ਵੀ ਲੱਗਦਾ ਹੈ ਅਤੇ ਸਮੁੰਦਰ ਗਿੜਕ ਕੇ ਜਿਹੜੀ ਅੰਮ੍ਰਿਤ ਨਿਤਾੜਨ ਦੀ ਗੱਲ ਉਹ ਸਾਰੀ ਮਿੱਥ ਆਪਾਂ ਨੂੰ ਪਤਾ ਹੈ ਅਤੇ ਉੱਥੇ ਵੀ ਫਿਰ ਸਾਡਾ ਅਜੋਕਾ ਕਵੀ ਕਹਿ ਰਿਹਾ ਕਿ ਹਰ ਯੁੱਗ ਦੀ ਪੀੜ ਹਰਨ ਲਈ ਵੱਖਰਾ ਅੰਮ੍ਰਿਤ ਨਸਾੜਨਾ ਹੀ ਪੈਂਦਾ ਉਸੇ ਅੰਮ੍ਰਿਤ ਦੇ ਸਹਾਰੇ ਅਸੀਂ ਅੱਗੇ ਨਹੀਂ ਤੁਰ ਸਕਦੇ ਜਿਹੜਾ ਕਿਸੇ ਵੇਲੇ ਸਮੁੰਦਰ ਰਿੜਕ ਕੇ ਕੱਢਿਆ ਗਿਆ ਸੀ ਜਿਸ ਤਰ੍ਹਾਂ ਦੇ ਸਾਡੇ ਯੁੱਗਾਂ ਦੀਆਂ ਪੀੜਾਂ ਨੇ ਸਾਡੇ ਯੁੱਗਾਂ ਦੇ ਦਰਦ ਨੇ ਅਤੇ ਉਸੇ ਤਰ੍ਹਾਂ ਦਾ ਸਾਨੂੰ ਅੰਮ੍ਰਿਤ ਨਿਤਾਰਨਾ ਪੈਂਦਾ ਹਰ ਯੁੱਗ ਦੇ ਵਿੱਚ ਇਹ ਇਸ ਤਰ੍ਹਾਂ ਬਿੰਬਾਂ ਜਿਹੜੇ ਬਿੰਬ ਨੇ ਉਹ ਟੁੱਟਦੇ ਨੇ ਜਾਂ ਮਿੱਥ ਟੁੱਟਦੀ ਨੇ ਠੀਕ ਹੈ ਨਾ ਸੋ ਇੱਥੇ ਬਸ ਨੇ ਇੱਕ ਬਿੰਬ ਹੁਣ ਮੈਂ ਜਿਹੜਾ ਤੋੜ ਰਿਹਾ ਸੀ ਅਤੇ ਧਰਤ ਦੇ ਹਵਾ ਦਾ ਜਿਹੜਾ ਬਿੰਬ ਹੈ
ਉਹ ਵੀ ਅਸੀਂ ਤੋੜਿਆ ਹੈ ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਜਦੋਂ ਦ੍ਰੋਪਦੀ ਹਵਾ ਨੇ ਉਹ ਸਾਰਾ ਕਾਰਨ ਕੀਤਾ ਨਾਲ ਤੇ ਹੁਣ ਇਹ ਕਿਹਾ ਕਿ ਨਵੇਂ ਕਵੀ ਰਾਹੀਂ ਕਿ ਹੁਣ ਤਾਂ ਹਵਾ ਵੀ ਨਹੀਂ ਸੁਣਦੀ ਨਗਨ ਦ੍ਰੋਪਦੀਆਂ ਦੀ ਚੀਖ ਹੁਣ ਤਾਂ ਧਰਤ ਵੀ ਨਾ ਪਾੜਦੀ ਨਿਰਦੋਸ਼ ਸੀਤਾਵਾਂ ਨੂੰ ਸਮਾਉਣ ਲਈ ਸੋ ਇਹ ਟੁੱਟ ਰਹੀਆਂ ਨੇ ਫਿਰ ਇੱਕ ਸਾਡੇ ਉਹ ਕਵੀ ਨੇ ਇਸੇ ਕਿਤਾਬ ਦੇ ਵਿੱਚ ਸ਼ਾਮਿਲ ਜਿਹੜੇ ਸੁਨੀਤਾ ਨੇ ਕੀਤੇ ਨੇ ਜਿਨ੍ਹਾਂ ਨੇ ਨਵੀਆਂ ਨਵੀਆਂ ਮਿੱਥਾਂ ਸਿਰਜੀਆਂ ਨੇ ਪ੍ਰਾਣੀਆਂ ਨੂੰ ਰੱਦ ਕਰਕੇ ਨਵੀਆਂ ਮਿੱਥਾਂ ਸਿਰਜੀਆਂ ਨੇ ਉਸ ਉਹਨਾਂ ਮਿੱਥਾਂ ਦਾ ਵੀ ਇਸ ਕਿਤਾਬ ਵਿੱਚ ਭਰਪੂਰ ਵਰਣਨ ਹੈ ਮੇਰੀਆਂ ਸਖਣੀਆਂ ਜੂਹਾਂ ਕੋਲ ਬਚੀ ਹੈ ਕਾਲਿੰਗਾ ਮੇਰੇ ਖੰਡਰਾਂ ਚ ਸਹਿਮਿਆ ਖੜਾ ਬੁੱਧ ਦਾ ਸਾਇਆ ਸਾਰੀਆਂ ਨਵੀਆਂ ਮਿੱਥਾਂ ਨੇ ਪੁਰਾਣੀਆਂ ਤੋਂ ਬੁੱਧ ਨੇ ਕਿੱਥੇ ਪੁਰਾਣੇ ਬਿੰਬਾਂ ਚ ਕਿੱਥੇ ਸਹਿਮਿਆ ਬੁੱਧ ਬੁੱਧ ਕਿਤੇ ਵੀ ਸਹਿਮਿਆ ਪਰ ਉਹ ਕਹਿੰਦੇ ਨਹੀਂ ਇਹ ਅਜਿਹਾ ਯੁੱਗ ਹੈ ਕਿ ਬੁੱਧ ਦਾ ਸਾਇਆ ਵੀ ਸਹਿਮਿਆ ਖੜਾ ਇੱਕ ਹੋਰ ਮਿੱਥੀ ਉਦਾਹਰਣ ਦੇਖੋ ਕਿ ਹੁਣ ਤੂੰ ਅਰਜਨ ਦੇ ਤੀਰ ਨਾ ਵੇਖ ਇੱਕ ਨਵਿਆਂ ਦਾ ਕੱਟਿਆ ਅੰਗੂਠਾ ਵੀ ਸੱਕ ਸਿਰਜਣਾ ਹੋ ਰਹੀ ਹੈ ਮਿਸਦੀ ਬਿੰਬਦੀ ਹੁਣ ਤੂੰ ਅਰਜਨ ਦੇ ਤੀਰ ਨਾ ਵੇਖ ਇੱਕ ਨਵਿਆਂ ਦਾ ਕੱਟਿਆ ਅੰਗੂਠਾ ਵੀ ਤੱਕ ਹੁਣ ਤੂੰ ਗੋਕਲ ਦੀ ਲੀਲਾ ਨਾ ਮਾਣ ਕੁਰਸ਼ੇਤਰ ਦਾ ਦੁਬੰਧ ਵੀ ਮਹਿਸੂਸ ਕਰ ਕਿਉਂਕਿ ਜੇ ਅਸੀਂ ਸਿਰਫ ਕ੍ਰਿਸ਼ਨ ਨੂੰ ਗੋਕੁਲ ਦੀ ਲੀਲਾ ਦੇ ਨਾਲ ਹੀ ਜੋੜ ਕੇ ਦੇਖਾਂਗੇ ਤਾਂ ਫਿਰ ਉਹਦੇ ਬਹੁਤ ਸਾਰੇ ਪੱਖ ਰਹਿ ਜਾਣਗੇ ਪਲੀਜ਼ ਦੋ ਮਿੰਟ ਇਸ ਕਰਕੇ ਇਹ ਨਵੀਆਂ ਮਿੱਥਾਂ ਸਾਨੂੰ ਉਸਾਰਨੀਆਂ ਹੀ ਪੈਣੀਆਂ ਨੇ ਸਾਡੇ ਅੱਜ ਦੇ ਕਲਯੁਗੀ ਇਤਿਹਾਸ ਦੇ ਮੁਤਾਬਕ ਜਾਂ ਕਲਯੁਗੀ ਇਤਿਹਾਸ ਦੇ ਮੁਤਾਬਕ ਸਾਨੂੰ ਉਹ ਸਾਰਾ ਕੁਝ ਕਰਨਾ ਹੇ ਨੰਦ ਲਾਲਾ ਮੈਂ ਤੇਰੇ ਕੋਲੋਂ ਰੱਬ ਨਹੀਂ ਜਿਉਣ ਦਾ ਚੱਜ ਲੈਣਾ ਹੀ ਹਾਂ ਮੁੱਠੀ ਪਰ ਪਬੂਤੀ ਨਹੀਂ ਚਿਣਗਾਂ ਦਾ ਛੱਜ ਲੈਣਾ ਹੀ ਹਾਂ ਇਹ ਨਵੀਆਂ ਮਿੱਥਾਂ ਆ ਰਹੀਆਂ ਨੇ ਸਾਡੇ ਸਾਹਮਣੇ ਇਸੇ ਤਰ੍ਹਾਂ ਉਹ ਇੱਕ ਕ੍ਰਿਸ਼ਨ ਜੀ ਨਟਬਿੰਦਰਾਣ ਨਹੀਂ ਹੈ ਉਹ ਸੰਬੰਧਿਤ ਆਪਾਂ ਨੂੰ ਸਾਰਾ ਪਤਾ ਕਿ ਇੱਕ ਪ੍ਰਸ਼ਨ ਆਉਂਦਾ ਹੈ ਕਿ ਸੰਜੀਵਨੀ ਲੈਣ ਹੁਣ ਲੱਕੜ ਦਾ ਹਨੂੰਮਾਨ ਕਦੋਂ ਜਾਏਗਾ ਪਹਾੜ 'ਤੇ ਅਤੇ ਇੱਥੇ ਮੈਂ ਹੋਰ ਮਿੱਤਰ ਜੀ ਕਿ ਸੰਜੀਵਨੀ ਲੈਣ ਹੁਣ ਲੱਕੜ ਦਾ ਹਨੂੰਮਾਨ ਨਹੀਂ ਉਹ ਮਿੱਟੀ ਜਾਏਗੀ ਜਿਸ ਵਿੱਚ ਉਹ ਗੱਡਿਆ ਗਿਆ ਹੈ ਚੇਂਜ ਹੋ ਗਈ ਨਵੀਂ ਸੰਜੀਵਨੀ ਮਿੱਤ ਅਤੇ ਇਸ ਤਰ੍ਹਾਂ ਸਾਡੇ ਨਵੇਂ ਕਵੀ ਨੇ ਜਿਹੜੇ ਉਹ ਸਾਰੇ ਇਸ ਤਰ੍ਹਾਂ ਮਿੱਥਾਂ ਸਿਰਜ ਰਹੇ ਨੇ ਅਤੇ ਫਿਰ ਕੁਝ ਮਿੱਥਾਂ ਅਜਿਹੀਆਂ ਵੀ ਨੇ ਜਿਨ੍ਹਾਂ ਦੇ ਵਿੱਚ ਤਰਕ ਹੈ ਸੱਚ ਹੈ ਸੁੱਚ ਹੈ ਉਸ ਨੂੰ ਸਾਡੇ ਸਾਰੇ ਕਵੀ ਸਵੀਕਾਰ ਰਹੇ ਹੂ ਬਹੁ ਸਵੀਕਾਰ ਰਹੇ ਅਤੇ ਉਹਨਾਂ ਚੋਂ ਜੇ ਇੱਕ ਦੋ ਟੁੱਕਾਂ ਮੈਂ ਦੇਵਾਂ ਕਵੀ ਸਵੀਕਾਰ ਰਿਹਾ ਕਿ ਕਿਸੇ ਦੇਵ ਦੇ ਹਿੱਸੇ ਵੀ ਨਹੀਂ ਹਸਤੀ ਦੀ ਮੁਕੰਮਲਤਾ ਤ੍ਰਿਕਦੇ ਰਹੇ ਉਹ ਵੀ ਹਰ ਕਾਲ ਹਰ ਯੁੱਗ ਅੰਦਰ ਵਾਰ ਵਾਰ ਭਟਕਦੇ ਰਹੇ ਯੋਗੀ ਆਪਣੇ ਸਫ਼ਰ ਤੋਂ ਉਹਨਾਂ ਦੀ ਸਮਾਧੀ ਵੀ ਤੋੜਦੀ ਰਹੀ ਕਿਸੇ ਨਾ ਕਿਸੇ ਲਾਲਸਾ ਦੀ ਅਪਸਰਾ ਇਹ ਸਵੀਕਾਰਿਆ ਵੀ ਹੈ ਸਾਨੂੰ ਪਤਾ ਕਿ ਇੱਦਾਂ ਕੁਛ ਨਾਲੀ ਨਾਲ ਹੋਇਆ ਹਰ ਯੁੱਗ ਵਿੱਚ ਯੋਧੇ ਸੂਰਬੀਰ ਨਾਲੀ ਦੇ ਖੰਭ ਕੱਟ ਕੇ ਆਪਣੇ ਤੁਰਲਿਆਂ ਹੀ ਕੱਢਦੇ ਨੇ ਪਰ ਨਾ ਕਦੇ ਧਰਤੀ ਡੋਲੀ ਨਾ ਸਮਾਨ ਪਾਟਿਆ ਸਾਨੂੰ ਪਤਾ ਹੈ ਕਿ ਸਿਰਫ ਨਾਰੀ ਨਾਲ ਇਸ ਯੁੱਗ 'ਚ ਹੀ ਨਹੀਂ ਇਹ ਸਾਰਾ ਕੁਝ ਹੋ ਰਿਹਾ ਉਹਨਾਂ ਯੁੱਗਾਂ 'ਚ ਵੀ ਹੋਇਆ ਉਹਨਾਂ ਯੁੱਗਾਂ 'ਚ ਵੀ ਹੋਇਆ ਇੱਥੇ ਸਾਡੇ ਨਵੇਂ ਕਵੀ ਮਿੱਥਾਂ ਨੂੰ ਸਵੀਕਾਰ ਰਹੇ ਇਹਨਾਂ ਬਿੰਬਾਂ ਨੂੰ ਸਵੀਕਾਰ ਰਹੇ ਜਿਹਦੇ ਵਿੱਚ ਕੋਈ ਚਿਣਗ ਹੈ ਜਾਂ ਸੱਚ ਹੈ ਜਾਂ ਕੋਈ ਤਰਕ ਹੈ ਸੁੱਚੇ ਪੈਰ ਵੀ ਤਿਲਕ ਤਿਲਕ ਡਿੱਗਦੇ ਵੇਖੇ ਕਾਮਨਾ ਦੀ ਇੱਕੋ ਘੜੀ ਦੇ ਸੁੱਚੇ ਪੈਰ ਵੀ ਤਿਲਕ ਤਿਲਕ ਡਿੱਗਦੇ ਵੇਖੇ ਕਾਮਨਾ ਦੀ ਇੱਕੋ ਘੜੀ ਦੇ ਇਹ ਵੀ ਸੱਚ ਹੈ ਇਹ ਆਪਾਂ ਸਾਰਾ ਜਦੋਂ ਮਿਥਿਹਾਸ ਪਰੋੜਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਹੈ ਕਿੰਨੇ ਵੱਡੇ ਵੱਡੇ ਲੋਕ ਕਿੱਥੇ ਕਿੱਥੇ ਭਟਕੇ ਨੇ ਕਿੱਥੇ ਕਿੱਥੇ ਤਿਲਕੇ ਨੇ ਉਹ ਵੀ ਸਾਰਾ ਮਿੱਥਾਂ ਦੇ ਵਿੱਚ ਪਿਆ ਸਾਡੇ ਕੋਲ ਅਤੇ ਬਸ ਮੈਂ ਬਹੁਤਾ ਨਹੀਂ ਕਹਾਂਗਾ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਮੈਂ ਸੁਨੀਤਾ ਨੂੰ ਸੋ ਮਿੱਥ ਬਾਰੇ ਗੱਲ ਕਰਨੀ ਸੀ ਮੈਂ ਇੱਕ ਸਿਰਫ ਮਿੱਥ ਬਾਰੇ ਹੀ ਇਹ ਗੱਲ ਕਰਨੀ ਸੀ ਕਿਉਂਕਿ ਮਿੱਥਾਂ